ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਇੰਗਲਿਸ਼ ਮੀਡੀਅਮ ਦੀ 8th ਕਲਾਸ ਦੀ ਮੈਥ ਦੀ ਨਿਊ ਬੁੱਕ ਚੈਪਟਰ ਨੰਬਰ 12 ਫੈਕਟੋਰਾਈਜੇਸ਼ਨ ਐਕਸਰਸਾਈਜ਼ 12.2 ਤੇ ਇਸ ਐਕਸਰਸਾਈਜ਼ ਦਾ ਕੁਐਸਚਨ ਨੰਬਰ 2 ਜਿਹਦੇ ਕਿ 8 ਪਾਰਟਸ ਹਨ ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸੋਲਿਊਸ਼ਨਸ ਨੂੰ ਆਪਣੀ ਨੋਟਬੁੱਕ ਵਿੱਚ ਕਾਪੀ ਡਾਊਨ ਕਰ ਲਓ, ਪਰ ਬਾਅਦ ਵਿੱਚੋਂ ਕੁਐਸਚਨ ਦੇ ਸਾਰੇ ਪਾਰਟਸ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦੀ ਪ੍ਰੈਕਟਿਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਸੋ ਬੱਚੋ, ਕੁਐਸਚਨ ਹੈ ਫੈਕਟੋਰਾਈਜ਼ ਦੀ ਫੋਲੋਇੰਗ ਐਕਸਪ੍ਰੈਸ਼ਨਸ। ਅਸੀਂ ਇੱਥੇ ਡਿਫਰੈਂਟ ਟਾਈਪ ਦੀ ਆਈਡੈਂਟੀ ਯੂਜ਼ ਕਰਾਂਗੇ, ਅਸੀਂ ਦੇਖਾਂਗੇ ਕਿਹੜੀ ਹੈਗੀ ਹੈ। ਸੋ ਈਚ ਐਕਸਪ੍ਰੈਸ਼ਨ ਵਿੱਚ ਬੱਚੋ ਦੇਖੋ ਦੋ ਟਰਮਸ ਹੈਗੀਆਂ ਨੇ, ਠੀਕ ਹੈ। ਸੋ ਇਹ ਡਿਫਰੈਂਟ ਟਾਈਪ ਦਾ ਹੈਗਾ। ਕੁਐਸਚਨ ਨੰਬਰ 1 ਵਿੱਚ ਅਸੀਂ ਆਈਡੈਂਟੀ ਏ ਪਲੱਸ ਬੀ ਹੋਲ ਸਕੁਅਰ ਅਤੇ ਆਈਡੈਂਟੀ ਏ ਮਾਈਨਸ ਬੀ ਹੋਲ ਸਕੁਅਰ ਯੂਜ਼ ਕੀਤੀ ਸੀ, ਇੱਥੇ ਅਸੀਂ ਆਈਡੈਂਟੀ ਇੱਕ ਹੋਰ ਯੂਜ਼ ਕਰਾਂਗੇ। ਅਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਯਾਦ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 8th ਕਲਾਸ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਸੀਂ ਦੇਖੋਗੇ ਉੱਥੇ ਹੈਗੀ ਹੈ 8th ਮੈਥ ਨੋਟਸ, 8th ਸਾਇੰਸ, 8th ਇੰਗਲਿਸ਼, 8th ਗ੍ਰੈਮਰ, ਫਿਰ ਹੈਗੀ ਇੱਕ ਮੈਥ ਕਨਸੈਪਟਸ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਆਓ ਬੱਚੋ, ਦੇਖਿਓ ਨੇ ਵਾਲੇ ਕੁਐਸਚਨ 1 ਬਾਈ 1। ਸੋ 25 ਏ ਸਕੁਅਰ ਮਾਈਨਸ 64 ਬੀ ਸਕੁਅਰ। ਸੋ ਇਹਨਾਂ ਦਾ ਲਿਖਣਾ ਦੋ ਟਰਮਸ ਹੈਗੀਆਂ ਤੇ ਦੋਨੋਂ ਪਰਫੈਕਟ ਸਕੁਅਰ ਨੇ ਤੇ ਵਿੱਚ ਨੈਗੇਟਿਵ ਹੋਵੇ ਤੇ ਅਸੀਂ ਐਵਲੀ ਟਰਮ ਐਵਲੀ ਆਈਡੈਂਟੀਟੀ ਯੂਜ਼ ਕਰਦੇ ਹਾਂ। ਸੋ ਵੀ ਆਬਜ਼ਰਵ ਦੈਟ ਬੋਥ ਦੀ ਟਰਮਸ ਆਰ ਪਰਫੈਕਟ ਸਕੁਅਰਸ ਐਂਡ ਦੀ ਸੈਕਿੰਡ ਟਰਮ ਇਜ਼ ਨੈਗੇਟਿਵ। ਦੇਅਰਫੋਰ ਯੂਜ਼ਿੰਗ ਦੀ ਆਈਡੈਂਟੀਟੀ ਐਵਲੀ ਯੂਜ਼ ਕਰਾਂਗੇ। ਸੋ 25 ਏ ਹੋਲ ਸਕੁਅਰ ਮਾਈਨਸ 64 ਬੀ ਸਕੁਅਰ ਨੂੰ ਅਸੀਂ ਲਿਖ ਸਕਦੇ ਹਾਂ। 25 ਦਾ ਸਕੁਅਰ ਰੂਟ ਹੁੰਦਾ 5, ਸੋ 5 ਏ ਹੋਲ ਸਕੁਅਰ। 64 ਦਾ ਸਕੁਅਰ ਰੂਟ ਹੁੰਦਾ 8, ਸੋ 8 ਬੀ ਹੋਲ ਸਕੁਅਰ। ਹੁਣ ਬੱਚੋ ਏ ਹੋ ਗਿਆ 5 ਏ ਤੇ ਬੀ ਹੋ ਗਿਆ 8 ਬੀ, ਸੋ ਇਹ ਬਣ ਗਿਆ 5। ਇਹਦੇ ਹਿਸਾਬ ਦੇ ਨਾਲ ਹੈ 5 ਏ ਮਾਈਨਸ 8 ਬੀ ਇੰਟੂ 5 ਏ ਪਲੱਸ 8 ਬੀ। ਚਾਹੇ ਪਲੱਸ ਪਹਿਲੇ ਲਿਖ ਦਿਓ ਚਾਹੇ ਮਾਈਨਸ ਪਹਿਲੇ ਲਿਖ ਦਿਓ, ਕੋਈ ਫਰਕ ਨਹੀਂ ਪੈਂਦਾ, ਬਿਕੋਜ਼ 2 ਇੰਟੂ 3 6, 3 ਇੰਟੂ 2 ਇਜ਼ ਆਲਸੋ 6। ਇੱਥੇ ਪਲੱਸ ਪਹਿਲੇ ਲਿਖਿਆ, ਨੈਗੇਟਿਵ ਬਾਅਦ ਚੋਂ ਲਿਖਿਆ, ਇੱਥੇ ਨੈਗੇਟਿਵ ਪਹਿਲੇ ਲਿਖਿਆ ਪਲੱਸ ਬਾਅਦ ਚੋਂ ਲਿਖਿਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅੱਗੇ ਚਲੀਏ ਨੈਕਸਟ ਕੁਐਸਚਨ। ਸੋ ਸੇਮ ਉਸੇ ਤਰ੍ਹਾਂ ਬੱਚੋ ਲਿਖ ਕੇ ਜਿਹੜੀ ਸਟੇਟਮੈਂਟ ਇਹਨੂੰ ਤੁਸੀਂ ਯਾਦ ਕਰ ਲਓ, ਪ੍ਰੈਕਟਿਸ ਕਰ ਲਓ ਲਿਖਣ ਦੀ, ਤਾਂ ਕਿ ਫਟਾਫਟ ਤੁਸੀਂ ਲਿਖ ਸਕੋ। ਸੋ ਯੂਜ਼ਿੰਗ ਦੀ ਆਈਡੈਂਟੀਟੀ ਐਵਲੀ 49 ਐਕਸ ਸਕੁਅਰ ਮਾਈਨਸ 36 ਨੂੰ ਅਸੀਂ ਲਿਖਾਂਗੇ, ਬਿਕੋਜ਼ 49 ਦਾ ਸਕੁਅਰ ਰੂਟ ਹੁੰਦਾ ਹੈ 7। ਸੋ 7 ਐਕਸ ਹੋਲ ਸਕੁਅਰ ਮਾਈਨਸ 36 ਦਾ ਸਕੁਅਰ ਰੂਟ 6, 6 ਹੋਲ ਸਕੁਅਰ। ਸੋ ਇਹ ਬਣ ਗਿਆ ਬੱਚਿਓ 7 ਐਕਸ ਮਾਈਨਸ 6 ਇੰਟੂ 7 ਐਕਸ ਪਲੱਸ 6। ਓਕੇ, ਨੈਕਸਟ ਕੁਐਸਚਨ 28 ਐਕਸ ਸਕੁਅਰ ਮਾਈਨਸ 63 ਵਾਈ ਸਕੁਅਰ। ਹੁਣ ਬੱਚਿਓ ਥੋੜ੍ਹਾ ਐਟੇਡ ਆ ਜਾ ਦੇਖੋ, ਪਰ ਘਬਰਾਉਣਾ ਨਹੀਂ। ਹੁਣ 28 ਪਰਫੈਕਟ ਸਕੁਅਰ ਨਹੀਂ ਹੈਗਾ, 63 ਵੀ ਪਰਫੈਕਟ ਸਕੁਅਰ ਨਹੀਂ ਹੈਗਾ, ਪਰ ਤੁਸੀਂ ਧਿਆਨ ਨਾਲ ਦੇਖੋ, ਜੇ ਤੁਹਾਨੂੰ ਬੱਚੇ ਪਹਾੜੇ ਯਾਦ ਆਉਣੇ, ਪਹਾੜੇ ਤੁਹਾਨੂੰ ਆਉਣੇ ਚਾਹੀਦੇ ਨੇ। ਤੁਸੀਂ ਦੇਖੋ ਕਿ 7 4 ਦਾ 28, 7 9 ਦਾ 63, 4 ਵੀ ਪਰਫੈਕਟ ਸਕੁਅਰ ਹੈ ਤੇ 9 ਵੀ ਪਰਫੈਕਟ ਸਕੁਅਰ ਹੈ। ਸੋ ਇਹਨੂੰ ਅਸੀਂ ਇੱਦਾਂ ਲਿਖਾਂਗੇ 7 ਇੰਟੂ 4 ਐਕਸ ਸਕੁਅਰ ਮਾਈਨਸ 7 ਇੰਟੂ 8 ਵਾਈ 9 ਵਾਈ ਸਕੁਅਰ। ਸੋ 7 ਕਾਮਨ, 7 ਕਾਮਨ, ਸੋ 7 ਇੱਥੇ, 7 ਇੱਥੇ ਵੀ ਹੈਗਾ, 7 ਇੱਥੇ ਵੀ, ਸੋ 7 ਕਾਮਨ ਬਾਹਰ ਆ ਗਿਆ ਤੇ ਬਣ ਗਿਆ 4 ਐਕਸ ਸਕੁਅਰ ਮਾਈਨਸ 9 ਵਾਈ ਸਕੁਅਰ। ਹੁਣ ਦੇਖੋ ਬੱਚਿਓ, 4 ਇਜ਼ ਆ 4 ਐਕਸ ਸਕੁਅਰ ਇਜ਼ ਆਲਸੋ ਪਰਫੈਕਟ ਸਕੁਅਰ, 9 ਵਾਈ ਸਕੁਅਰ ਇਜ਼ ਆਲਸੋ ਪਰਫੈਕਟ ਸਕੁਅਰ। ਸੋ ਅਸੀਂ ਇਹ ਸੇਮ ਚੀਜ਼ ਦਾ ਲਿਖਾਂਗੇ। ਸੋ ਐਵਲੀ ਆਈਡੈਂਟੀਟੀ ਯੂਜ਼ ਕਰਨ ਤੇ ਸਾਨੂੰ ਮਿਲੇਗਾ 7 4 ਐਕਸ ਸਕੁਅਰ ਮਾਈਨਸ 9 ਵਾਈ ਸਕੁਅਰ ਇਜ਼ ਇਕੁਅਲ ਟੂ 7, ਤੇ 4 ਦਾ ਅੰਡਰ ਰੂਟ 2, 9 ਦਾ ਅੰਡਰ ਰੂਟ 3, ਸੋ 2 ਐਕਸ ਹੋਲ ਸਕੁਅਰ ਮਾਈਨਸ 3 ਵਾਈ ਹੋਲ ਸਕੁਅਰ। ਸੋ 7 ਬ੍ਰੈਕਟ ਪਾ ਕੇ 2 ਐਕਸ ਮਾਈਨਸ 3 ਵਾਈ, 2 ਐਕਸ ਮਾਈਨਸ 3 ਵਾਈ, ਤੇ ਫਿਰ 2 ਐਕਸ ਪਲੱਸ 3 ਵਾਈ, ਇਹ ਸਾਡਾ ਆ ਗਿਆ ਆਨਸਰ। ਨੈਕਸਟ ਕੁਐਸਚਨ, ਹੁਣ ਫਰੈਕਸ਼ਨਸ ਆ ਗਏ। ਸੋ ਇਹ ਬੱਚੇ ਫਰੈਕਸ਼ਨਸ ਵੀ ਯੂਜ਼ ਹੋ ਸਕਦੇ ਨੇ, ਠੀਕ ਹੈ। ਸੋ ਇਸ ਚੀਜ਼ ਤੋਂ ਘਬਰਾਉਣਾ ਨਹੀਂ ਹੈਗਾ, ਡੈਸੀਮਲਸ ਵੀ ਯੂਜ਼ ਹੋ ਸਕਦੇ ਨੇ। 4 ਬਾਏ 25 ਐਕਸ ਸਕੁਅਰ ਮਾਈਨਸ 9 ਬਾਏ 49 ਵਾਈ ਸਕੁਅਰ। ਦੇਖੋ ਐੜਾ
ਨਿਊਮਰੇਟਰ ਹੈਗਾ 4 ਪਰਫੈਕਟ ਸਕੁਅਰ ਹੈਗਾ ਇਹਦਾ ਅੰਡਰ ਰੂਟ 2 ਹੁੰਦਾ 25 ਪਰਫੈਕਟ ਸਕੁਅਰ ਆਫ 5 9 ਪਰਫੈਕਟ ਸਕੁਅਰ ਆਫ 3 49 ਆਲਸੋ ਪਰਫੈਕਟ ਸਕੁਅਰ ਇਸ ਅ ਸਕੁਅਰ ਆਫ 7 ਸੋ ਇਹ ਵੀ ਐਕਸ ਸਕੁਅਰ ਤੇ ਹੈਗਾ ਹੀ ਹੈ ਪਰਫੈਕਟ ਸਕੁਅਰ ਵਾਈ ਸਕੁਅਰ ਵੀ ਪਰਫੈਕਟ ਸਕੁਅਰ ਹੈਗਾ ਸੋ ਸੇਮ ਚੀਜ਼ ਜਿੱਦਾਂ ਲਿਖਾਂਗੇ ਸੋ ਦੇਅਰਫੋਰ ਯੂਜ਼ਿੰਗ ਦੀ ਆਈਡੈਂਟੀਟੀ ਆਫ ਦੀ ਆਈਡੈਂਟੀਟੀ ਸੋ 4 ਬਾਈ 25 ਐਕਸ ਸਕੁਅਰ ਬਣ ਜਾਏਗਾ 2 ਐਕਸ ਬਾਈ 5 2 ਐਕਸ ਬਾਈ 5 ਹੋਲ ਸਕੁਅਰ ਮਾਈਨਸ 3 ਬਾਈ 7 3 7 3 ਵਾਈ ਬਾਈ 7 3 ਵਾਈ ਬਾਈ 7 ਹੋਲ ਸਕੁਅਰ ਸੋ ਇਹ ਕੀ ਬਣ ਜਾਏਗਾ ਬੱਚਿਓ 2 ਐਕਸ ਪਲੱਸ 2 ਐਕਸ ਅਪੋਨ ਵਾਈ 2 ਐਕਸ ਅਪੋਨ 5 ਹੋ ਗਿਆ ਏ 3 ਵਾਈ ਅਪੋਨ 7 ਹੋ ਗਿਆ ਬੀ ਸੋ 2 ਐਕਸ ਅਪੋਨ 5 ਮਾਈਨਸ 3 ਵਾਈ ਅਪੋਨ 7 ਬ੍ਰੈਕਟ ਕਲੋਜ਼ ਫਿਰ ਵੱਡਾ ਬ੍ਰੈਕਟ ਪਾ ਕੇ 2 ਐਕਸ ਅਪੋਨ 5 ਪਲੱਸ 3 ਵਾਈ ਅਪੋਨ 7 ਦੈਟ ਇਜ਼ ਅਵਰ ਆਨਸਰ ਅੱਗੇ ਚਲੀਏ ਕੁਸ਼ਚਨ ਨੰਬਰ 5 8 ਐਕਸ ਦੀ ਪਾਵਰ 5 ਮਾਈਨਸ 72 ਐਕਸ ਕਿਊਬ ਹੁਣ ਦੇਖੋ ਬੱਚੋ ਅਗੇਨ 72 ਪਰਫੈਕਟ ਸਕੁਅਰ ਨਹੀਂ ਹੈਗਾ 8 ਵੀ ਪਰਫੈਕਟ ਸਕੁਅਰ ਨਹੀਂ ਹੈਗਾ ਪਰ ਅਸੀਂ ਦੇਖਦੇ ਹਾਂ ਕਿ 8 9 ਦਾ 72 ਅਗਰ 8 ਬਾਹਰ ਆ ਜਾਏ ਤੇ ਇਧਰੋਂ 8 ਬਾਹਰ ਆ ਜਾਏਗਾ ਠੀਕ ਹੈ ਤੇ 9 ਜਿਹੜਾ ਹੈ ਉਹ 3 ਦਾ ਸਕੁਅਰ ਹੁੰਦਾ ਤੇ ਫਿਰ ਇੱਥੇ ਬੱਚੋ ਦੇਖੋ ਐਕਸ ਰੇਸ ਟੂ ਪਾਵਰ 5 ਇਜ਼ ਨਾਟ ਪਰਫੈਕਟ ਸਕੁਅਰ ਐਕਸ ਕਿਊਬ ਇਜ਼ ਆਲਸੋ ਨਾਟ ਪਰਫੈਕਟ ਸਕੁਅਰ ਪਰ ਜੇ ਐਕਸ ਕਿਊਬ ਬਾਹਰ ਆ ਜਾਏ ਤੇ ਇੱਥੇ ਕਿੰਨਾ ਰਹਿ ਜਾਏਗਾ ਐਕਸ ਸਕੁਅਰ ਰਹਿ ਜਾਏਗਾ ਹੁਣ ਇਹਨੂੰ ਇੱਦਾਂ ਕਿੱਦਾਂ ਕਰਾਂਗੇ ਦੇਖੋ ਇਹਨੂੰ ਇਸ ਤਰ੍ਹਾਂ ਕਰਾਂਗੇ ਇਹਨੂੰ ਬ੍ਰੇਕ ਡਾਊਨ ਕਰ ਲਾਂਗੇ 8 ਬਾਹਰ ਰੱਖ ਲਿਆ ਤੇ ਐਕਸ ਰੇਸ ਟੂ ਪਾਵਰ 5 ਬਣ ਜਾਏਗਾ ਐਕਸ ਰੇਸ ਟੂ ਪਾਵਰ ਕਿਊਬ ਇੰਟੂ ਐਕਸ ਸਕੁਅਰ ਕਿਉਂਕਿ 3 ਪਲੱਸ 2 ਇਜ਼ 5 ਸੋ ਐਕਸ ਰੇਸ ਟੂ ਪਾਵਰ 5 ਨੂੰ ਅਸੀਂ ਲਿਖ ਸਕਦੇ ਹਾਂ ਐਕਸ ਕਿਊਬ ਇੰਟੂ ਐਕਸ ਸਕੁਅਰ ਤੇ ਮਾਈਨਸ ਇਹਦਾ 72 ਮੀਨਸ 8 ਇੰਟੂ 9 ਤੇ ਐਕਸ ਕਿਊਬ ਹੁਣ ਦੇਖੋ ਬੱਚਿਓ ਦੇਰ ਇਜ਼ 8 ਇਨ ਦਿਸ ਟਰਮ ਦੇਰ ਇਜ਼ 8 ਇਨ ਦਿਸ ਟਰਮ ਦੇਰ ਇਜ਼ ਐਕਸ ਕਿਊਬ ਇਨ ਦਿਸ ਟਰਮ ਦੇਰ ਇਜ਼ ਐਕਸ ਕਿਊਬ ਇਨ ਦਿਸ ਟਰਮ ਸੋ 8 ਐਕਸ ਕਿਊਬ ਸਾਡਾ ਕਾਮਨ ਆ ਗਿਆ 8 ਐਕਸ ਕਿਊਬ ਤੇ ਬ੍ਰੈਕਟ ਪਾ ਕੇ ਇੱਥੇ ਇਕੱਲਾ ਰਹਿ ਗਿਆ ਐਕਸ ਸਕੁਅਰ ਤੇ ਮਾਈਨਸ ਇੱਥੇ ਇਕੱਲਾ ਰਹਿ ਗਿਆ 9 ਹੁਣ ਦੇਖੋ ਸਾਡਾ ਕੰਮ ਆਸਾਨ ਹੋ ਗਿਆ ਐਕਸ ਇਜ਼ ਪਰ ਐਕਸ ਸਕੁਅਰ ਇਜ਼ ਪਰਫੈਕਟ ਸਕੁਅਰ 9 ਇਜ਼ ਆਲਸੋ ਪਰਫੈਕਟ ਸਕੁਅਰ ਸੋ ਵੀ ਆਬਜ਼ਰਵ ਦੈਟ ਬੋਥ ਦੀ ਟਰਮਸ ਆਰ ਪਰਫੈਕਟ ਸਕੁਅਰਸ ਐਂਡ ਦੀ ਸੈਕਿੰਡ ਟਰਮ ਇਜ਼ ਨੈਗੇਟਿਵ ਇੱਥੇ ਏ ਡਬਲ ਵਾਰ ਲਿਖਿਆ ਗਿਆ ਇੱਥੇ ਲਿਖਣਾ ਨਹੀਂ ਸੀਗਾ ਠੀਕ ਹੈ ਸੋ ਦੇਅਰਫੋਰ ਯੂਜ਼ਿੰਗ ਦੀ ਆਈਡੈਂਟੀਟੀ ਐਵਲੀ ਆਈਡੈਂਟੀਟੀ ਯੂਜ਼ ਕਰਾਂਗੇ ਸੋ 8 ਐਕਸ ਕਿਊਬ ਐਕਸ ਸਕੁਅਰ ਮਾਈਨਸ 9 ਨੂੰ ਲਿਖਾਂਗੇ ਐਕਸ ਕਿਊ ਸਕੁਅਰ ਮਾਈਨਸ 3 ਸਕੁਅਰ ਹੁਣ ਬੱਚੋ 8 ਐਕਸ ਕਿਊਬ ਤੇ ਉਸ ਤਰ੍ਹਾਂ ਹੀ ਰਹੇਗਾ ਬਾਹਰ ਤੇ ਐਕਸ ਹੋ ਗਿਆ ਏ ਤੇ 3 ਹੋ ਗਿਆ ਬੀ ਸੋ ਐਕਸ ਮਾਈਨਸ 3 ਇੰਟੂ ਐਕਸ ਪਲੱਸ 3 ਦੈਟ ਇਜ਼ ਅਵਰ ਆਨਸਰ ਅੱਗੇ ਚਲੀਏ ਕੁਸ਼ਚਨ ਨੰਬਰ 6 ਬੜਾ ਇੰਟਰਸਟਿੰਗ ਕੁਸ਼ਚਨ ਹੈ ਬੱਚੋ ਤੇ ਇਸ ਕੁਸ਼ਚਨ ਨੂੰ ਅਸੀਂ 2 ਮੈਥਡਸ ਨਾਲ ਕਰਾਂਗੇ ਸੋ ਪੀ ਪਲੱਸ ਕਿਊ ਹੋਲ ਸਕੁਅਰ ਮਾਈਨਸ ਵਿਦਿਨ ਬ੍ਰੈਕਟ ਪੀ ਮਾਈਨਸ ਕਿਊ ਹੋਲ ਸਕੁਅਰ ਹੁਣ ਇਹ ਵੀ ਹੋਲ ਸਕੁਅਰ ਹੈਗਾ ਇਹ ਵੀ ਹੋਲ ਸਕੁਅਰ ਹੈਗਾ ਸੋ ਪਰਫੈਕਟ ਸਕੁਅਰ ਤੇ ਆਪਣੇ ਹੋ ਹੀ ਗਏ ਸੋ ਦੇਅਰਫੋਰ ਯੂਜ਼ਿੰਗ ਦਿਸ ਆਈਡੈਂਟੀਟੀ ਹੁਣ ਦੇਖੋ ਬੱਚੇ ਧਿਆਨ ਦੇ ਨਾਲ ਇੱਥੇ ਨਾ ਕਿਉਂਕਿ ਇਹ ਬ੍ਰੈਕਟ ਹੈਗਾ ਮਤਲਬ ਬ੍ਰੈਕਟ ਵਿੱਚ ਦੋ ਟਰਮਸ ਹੈਗੀਆਂ ਇਸ ਬ੍ਰੈਕਟ ਵਿੱਚ ਵੀ ਦੋ ਟਰਮਸ ਹੈਗੀਆਂ ਤੇ ਪੂਰੇ ਦਾ ਹੋਲ ਸਕੁਅਰ ਹੈਗਾ ਸੋ ਅਸੀਂ ਇਸ ਚੀਜ਼ ਨੂੰ ਇੱਕ ਏ ਦੇ ਥ੍ਰੀ ਇਹਨੂੰ ਟ੍ਰੀਟ ਕਰਨਾ ਪੀ ਪਲੱਸ ਕਿਊ ਇਜ਼ ਏ ਤੇ ਪੀ ਮਾਈਨਸ ਕਿਊ ਇਜ਼ ਬੀ ਇਸ ਗੱਲ ਦਾ ਖਿਆਲ ਰੱਖਣਾ ਠੀਕ ਹੈ ਸੋ ਇਹ ਹੋ ਗਿਆ ਏ ਮਾਈਨਸ ਬੀ ਦੈਟ ਮੀਨਸ ਪੀ ਪਲੱਸ ਕਿਊ ਮਾਈਨਸ ਪੀ ਮਾਈਨਸ ਕਿਊ ਬ੍ਰੈਕਟ ਪਾ ਕੇ ਵਾਲੇ ਤੇ ਵੱਡਾ ਬ੍ਰੈਕਟ ਪਾਤਾ ਫਿਰ ਵੱਡਾ ਬ੍ਰੈਕਟ ਸ਼ੁਰੂ ਹੁਣ ਏ ਪਲੱਸ ਬੀ ਠੀਕ ਹੈ ਸੋ ਪੀ ਪਲੱਸ ਕਿਊ ਪਲੱਸ ਪੀ ਮਾਈਨਸ ਕਿਊ ਹੁਣ ਦੇਖੋ ਬੱਚੋ ਜਦੋਂ ਮਾਈਨਸ ਸਾਈਨ ਖੋਲਾਂਗੇ ਤੇ ਅੰਦਰਲੇ ਵਾਲੇ ਟਰਮਸ ਦੇ ਸਾਈਨ ਚੇਂਜ ਹੋਣਗੇ ਸੋ ਪੀ ਪਲੱਸ ਕਿਊ ਤੇ ਇੱਥੇ ਮਾਈਨਸ ਪੀ ਤੇ ਮਾਈਨਸ ਮਾਈਨਸ ਪਲੱਸ ਹੋ ਜਾਏਗਾ ਠੀਕ ਹੈ ਤੇ ਇਹ ਤੇ ਇੱਥੇ ਪਲੱਸ ਹੈਗਾ ਤਾਂ ਕੋਈ ਫਰਕ ਨਹੀਂ ਪੈਂਦਾ ਅਸੀਂ ਸਿੱਧੇ ਬ੍ਰੈਕਟ ਹਟਾ ਦਾਂਗੇ ਦੇਰ ਵਿਲ ਬੀ ਨੋ ਚੇਂਜ ਇਨ ਦਾ ਸਾਈਨਸ
ਸੋ ਪੀ ਪਲੱਸ ਕਿਊ ਪਲੱਸ ਪੀ ਮਾਈਨਸ ਕਿਊ। ਹੁਣ ਦੇਖੋ ਬੱਚੋ ਕੀ ਹੋਏਗਾ, ਇਹ ਦੇਖੋ ਇੱਥੇ ਤੁਹਾਡਾ ਮਾਈਨਸ ਕਿਊ ਅਤੇ ਪਲੱਸ ਕਿਊ ਕੱਟ ਗਏ, ਕੱਟ ਗਏ ਨਾ, ਇਹ ਤੁਹਾਡਾ ਇੱਥੇ ਮਾਈਨਸ ਪੀ ਅਤੇ ਪਲੱਸ ਪੀ ਇਹ ਕੱਟ ਗਏ, ਲਓ ਜੀ। ਅਤੇ ਹੁਣ ਬੱਚੋ ਕੀ ਬਚਿਆ ਸਾਡਾ ਇੱਥੇ, ਇੱਥੇ ਕਿਊ ਅਤੇ ਕਿਊ ਕਿੰਨਾ ਹੋ ਗਿਆ 2 ਕਿਊ, ਅਤੇ ਪੀ ਪਲੱਸ ਪੀ ਕਿੰਨਾ ਹੋ ਗਿਆ 2 ਪੀ, ਸੋ 2 ਪੀ, ਸੋ 2 × 2 = 4, ਅਤੇ ਪੀ ਇੰਟੂ ਕਿਊ ਪੀ ਕਿਊ, 4 PQ ਇਜ਼ ਅਵਰ ਆਂਸਰ। ਆਓ ਹੁਣ ਬੱਚਿਓ ਇਸ ਨੂੰ ਸੈਕਿੰਡ ਮੈਥਡ ਨਾਲ ਕਰੀਏ। ਸੈਕਿੰਡ ਮੈਥਡ ਨਾਲ ਅਸੀਂ ਇਸ ਤਰ੍ਹਾਂ ਕਰ ਲਾਂਗੇ, ਲਓ ਜੀ ਅਸੀਂ ਇਹਨੂੰ ਖੋਲ ਲਿਆ ਪੂਰੀ ਆਈਡੈਂਟੀਟੀ ਨੂੰ, ਪੀ ਪਲੱਸ ਕਿਊ ਹੋਲ ਸਕੁਅਰ ਇਜ਼ ਇਕੁਅਲ ਟੂ ਪੀ ਸਕੁਅਰ ਪਲੱਸ 2 PQ ਪਲੱਸ ਕਿਊ ਸਕੁਅਰ, ਇਹ ਵਾਲੀ ਆਈਡੈਂਟੀਟੀ ਯੂਜ਼ ਕੀਤੀ ਹੈ। ਅਤੇ ਇੱਥੇ ਪੀ ਮਾਈਨਸ ਕਿਊ ਹੋਲ ਸਕੁਅਰ ਇਜ਼ ਇਕੁਅਲ ਟੂ ਪੀ ਸਕੁਅਰ ਮਾਈਨਸ 2 PQ ਪਲੱਸ ਕਿਊ ਸਕੁਅਰ। ਹੁਣ ਇਹਦੇ ਵਿੱਚੋਂ ਇਹ ਸਬਟ੍ਰੈਕਟ ਹੋ ਰਿਹਾ, ਸੋ ਸੋ ਪੀ ਪਲੱਸ ਕਿਊ ਹੋਲ ਸਕੁਅਰ ਮਾਈਨਸ ਪੀ ਮਾਈਨਸ ਕਿਊ ਹੋਲ ਸਕੁਅਰ ਹੋਏਗਾ ਆਪਣਾ, ਇਹਦੇ ਵਿੱਚੋਂ ਇਹ ਲਿਖ ਕੇ ਮਾਈਨਸ ਇਹ ਵਾਲਾ ਪੂਰੇ ਦਾ ਪੂਰਾ ਮਾਈਨਸ ਇਹ ਲਿਖ ਦਿੱਤਾ। ਹੁਣ ਇਹ ਫਿਰ ਦੁਬਾਰਾ ਇਹ ਲਿਖਿਆ ਅਤੇ ਜਿਹੜੇ ਬ੍ਰੈਕਟ ਖੋਲਿਆ ਅੰਦਰ ਇਹ ਸਾਰੇ ਸਾਈਨ ਚੇਂਜ ਹੋ ਜਾਣਗੇ, ਸੋ ਮਾਈਨਸ ਪੀ ਸਕੁਅਰ ਮਾਈਨਸ ਦਾ ਪਲੱਸ ਹੋ ਜਾਏਗਾ 2 PQ ਅਤੇ ਪਲੱਸ ਦਾ ਮਾਈਨਸ ਹੋ ਜਾਏਗਾ ਮਾਈਨਸ ਕਿਊ ਸਕੁਅਰ। ਹੁਣ ਦੇਖੋ ਬੱਚਿਓ ਅਸੀਂ ਇਹਨੂੰ ਰੀਅਰੇਂਜ ਕਰਦੇ ਹਾਂ, ਪੀ ਸਕੁਅਰ ਅਤੇ ਮਾਈਨਸ ਪੀ ਸਕੁਅਰ ਇੱਥੇ ਲਿਖਿਆ, ਪਲੱਸ 2 PQ ਅਤੇ ਪਲੱਸ 2 PQ ਇੱਥੇ ਲਿਖਿਆ, ਅਤੇ ਪਲੱਸ ਕਿਊ ਸਕੁਅਰ ਅਤੇ ਮਾਈਨਸ ਕਿਊ ਸਕੁਅਰ ਇੱਥੇ ਲਿਖਿਆ। ਅਤੇ ਬੱਚਿਓ ਦੇਖੋ ਤੁਹਾਡੇ ਗਏ ਕੱਟ, ਕਿਊ ਸਕੁਅਰ ਕੱਟ ਗਏ ਪਲੱਸ ਔਰ ਮਾਈਨਸ, ਅਤੇ ਮਾਈਨਸ ਪੀ ਸਕੁਅਰ ਅਤੇ ਪਲੱਸ ਪੀ ਸਕੁਅਰ ਇਹ ਵੀ ਕੱਟ ਗਏ। ਅਤੇ ਬੱਚਿਓ ਕੀ ਆਂਸਰ ਆਇਆ, 2 PQ ਪਲੱਸ 2 PQ ਇਜ਼ ਇਕੁਅਲ ਟੂ 4 PQ। ਸੋ ਬੜਾ ਇੰਟਰਸਟਿੰਗ ਬੱਚੇ ਕੁਸ਼ਚਨ ਸੀਗਾ, ਇਸ ਕੁਸ਼ਚਨ ਨੂੰ ਤੁਸੀਂ ਦੋਨੋਂ ਮੈਥਡਸ ਨਾਲ ਕਰਨਾ ਤਾਂ ਕਿ ਤੁਹਾਡਾ ਕਨਸੈਪਟ ਕਲੀਅਰ ਹੋ ਜਾਏ ਅਤੇ ਤੁਹਾਡੀ ਪ੍ਰੈਕਟਿਸ ਵੀ ਡਬਲ ਹੋ ਜਾਏ। ਅੱਗੇ ਚਲੀਏ ਪਾਰਟ 7, 16 A² B² - 25। ਸੋ ਇਹ ਤੇ ਬੱਚਿਓ ਪਰਫੈਕਟ ਸਕੁਅਰ ਹੈਗਾ, ਇਹ ਵੀ ਪਰਫੈਕਟ ਸਕੁਅਰ ਹੈਗਾ, ਸੋ ਵੈਰੀ ਓਬਵੀਅਸ। ਤੇ 16 A² B² ਨੂੰ ਲਿਖ ਸਕਦੇ 4 AB² ਬਿਕੋਜ਼ 16 ਦਾ ਅੰਡਰ ਰੂਟ ਹੈ 4, 15 ਦਾ ਅੰਡਰ ਰੂਟ ਇਸ 5, ਸੋ ਇਹਨੂੰ 5² ਲਿਖਾਂਗੇ। ਸੋ ਸਾਡਾ ਬੱਚਿਓ ਇੱਥੇ ਏ ਹੋ ਗਿਆ 4 AB ਤੇ ਬੀ ਹੋ ਗਿਆ 5, ਸੋ 4 AB - 5 ਬ੍ਰੈਕਟ ਕਲੋਜ਼, 4 AB + 5 ਬ੍ਰੈਕਟ ਕਲੋਜ਼, ਇਹ ਸਾਡਾ ਆ ਗਿਆ ਆਂਸਰ। ਲਾਸਟ ਕੁਸ਼ਚਨ, ਇਹ ਵੀ ਬੜਾ ਇੰਟਰਸਟਿੰਗ ਕੁਸ਼ਚਨ, ਦੇਖੋ x² - 2xy + y² - z² ਹੁਣ ਬੱਚੋ ਦੇਖੋ ਇਹ ਥੋੜ੍ਹਾ ਟੇਢਾ ਕੁਸ਼ਚਨ ਹੈ, ਪਰ ਦੇਖੋ ਬੱਚੋ ਆਈਡੈਂਟੀਟੀ ਦੇ ਨਾਲ ਮਿਲਦਾ ਜੁਲਦਾ ਹੈ। ਵੀ ਨੋ ਦੈਟ a² - 2ab + b² = a - b² ਕਿਉਂਕਿ ਇੱਥੇ ਦੇਖੋ ਹੋਲ ਸਕੁਅਰ ਤਾਂ ਆ ਹੀ ਨਹੀਂ ਰਿਹਾ, ਅਤੇ ਅਸੀਂ ਸਾਰੇ ਕੁਸ਼ਚਨ ਕਿਹੜੇ ਕਰ ਰਹੇ ਹਾਂ ਆਪਣੀ ਆਈਡੈਂਟੀਟੀ ਵਾਲੇ, a² - b² ਵਾਲੇ, ਇੱਥੇ ਤਾਂ ਹੋਲ ਸਕੁਅਰ ਹੈ ਹੀ ਨਹੀਂ, ਅਤੇ ਇਹਨੂੰ ਹੋਲ ਸਕੁਅਰ 'ਚ ਕਨਵਰਟ ਕਰਾਂਗੇ ਆਪਣੀ ਆਈਡੈਂਟੀਟੀ ਯੂਜ਼ ਕਰਕੇ। ਦੇਖੋ ਏ ਹੋ ਗਿਆ ਐਕਸ ਅਤੇ ਬੀ ਹੋ ਗਿਆ ਵਾਈ, ਸੋ ਦੇਅਰ ਫੋਰ x² - 2xy + y² = -z² ਹੋ ਜਾਏਗਾ। ਇਹ ਜਿਹੜਾ ਹਿੱਸਾ ਹੋ ਜਾਏਗਾ ਬੱਚੋ ਇਹ ਕਿਹਦੇ ਬਰਾਬਰ ਹੋ ਜਾਏਗਾ, x - y² ਅਤੇ -z² ਹੁਣ ਸਾਡਾ ਬੱਚੋ ਇਹ ਬਣ ਜਾਏਗਾ ਏ, ਇਹ ਬਣ ਜਾਏਗਾ ਬੀ, ਇਹ ਵੀ a² ਹੈਗਾ, ਸੋਰੀ ਇਹ ਵੀ ਪਰਫੈਕਟ ਸਕੁਅਰ ਹੈ, ਇਹ ਵੀ ਪਰਫੈਕਟ ਸਕੁਅਰ ਹੈ, ਅਤੇ ਵਿੱਚ ਨੈਗੇਟਿਵ ਸਾਈਨ ਹੈਗਾ। ਸੋ ਵੋ ਹੀ ਅਬਜ਼ਰਵ ਦੈਟ ਬੋਥ ਦੀ ਟਰਮਸ ਆਰ ਪਰਫੈਕਟ ਸਕੁਅਰਸ ਐਂਡ ਦੀ ਸੈਕਿੰਡ ਟਰਮ ਇਜ਼ ਨੈਗੇਟਿਵ, ਦੇਅਰ ਫੋਰ ਯੂਜ਼ਿੰਗ ਦਿਸ ਆਈਡੈਂਟੀਟੀ, ਸੋ x - y² - z² ਹੋ ਜਾਏਗਾ x - y - z, a - b ਇਹ ਪੂਰੀ ਚੀਜ਼ ਏ ਹੈਗੀ ਹੈ ਅਤੇ ਜ਼ੈਡ ਬੀ ਹੈਗਾ, ਸੋ x - y + z। ਹੁਣ ਬ੍ਰੈਕਟ ਖੋਲ ਲਾਂਗੇ, ਇੱਥੇ ਇਕੱਲਾ ਪਹਿਲੇ ਮਾਈਨਸ ਹੈ, ਇੱਥੇ ਬ੍ਰੈਕਟ ਹੈ ਹੀ ਨਹੀਂ, ਸੋ ਇਹ ਬਣ ਜਾਏਗਾ x - y - z ਅਤੇ x - y + z, ਇਹ ਸਾਡਾ ਆ ਗਿਆ ਆਂਸਰ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਐਕਸਰਸਾਈਜ਼ 12.2 ਦਾ ਕੁਸ਼ਚਨ ਨੰਬਰ 2, ਅਤੇ ਤੁਸੀਂ ਇਸੇ ਤਰ੍ਹਾਂ
ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਅਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।